ਕਿਸੇ ਦਿਨ ਕਰ ਦੋਸਤੋ, ਮੈਂ ਤੁਹਾਡਾ ਅਮਰੀਕ ਸਿੰਘ। ਦੋਸਤੋ, ਅੱਜ ਮੈਂ ਤੁਹਾਡੇ ਲਈ ਆਪਣੇ ਲਿਖੇ ਪੰਜਾਬੀ ਵਿੱਚ ਕਵਿਤਾ ਨਾਨਕ ਦੇ ਰੰਗ ਨਿਆਰੇ ਲੈ ਕੇ ਆਇਆ ਹਾਂ, ਜੋ ਕਿ ਇਸ ਪ੍ਰਕਾਰ ਹੈ। ਨਾਨਕ ਦੇ ਰੰਗ ਨਿਆਰੇ, ਜਿਨ੍ਹਾਂ ਡੁੱਬਦੇ ਪੱਥਰ ਤਾਰੇ, ਸੜਦੇ ਹੋਏ ਤੇਲ ਜਿਨ੍ਹਾਂ ਪਲ ਵਿੱਚ ਹੈ ਠਾਰੇ। ਨਾਨਕ ਦੇ ਰੰਗ ਨਿਆਰੇ, ਜਿਨ੍ਹਾਂ ਡੁੱਬਦੇ ਪੱਥਰ ਤਾਰੇ, 13-13 ਤੋਲਣ ਵਾਲੇ, ਸਦਾ ਸੱਚ ਬੋਲਣ ਵਾਲੇ, ਬਾਬਾ ਨਾਨਕ ਚਾਰੋਂ ਦਾਸੀ ਆਏ। ਨਾਨਕ ਦੇ ਰੰਗ ਨਿਆਰੇ, ਜਿਹੜੇ ਡੁੱਬਦੇ ਪੱਥਰ ਤਾਰੇ, ਖੁਦ ਗਰੀਬੀ ਲੈ ਕੇ ਆਏ ਰੱਬ ਤੋਂ, ਆਪਣੇ ਉੱਤੇ ਉਹਨਾਂ ਦੁੱਖ ਕਈ ਸਹਾਰੇ। ਨਾਨਕ ਦੇ ਰੰਗ ਨਿਆਰੇ, ਜਿਹਨਾਂ ਡੁੱਬਦੇ ਪੱਥਰ ਤਾਰੇ, ਮੰਨਤ ਪੂਰੀ ਕਰਨੀ ਹੈ ਤਾਂ, ਮੰਨਤ ਪੂਰੀ ਕਰਨੀ ਹੈ ਤਾਂ ਨੀਵੇਂ ਹੋ ਕੇ ਆ ਜਾਓ ਸਾਰੇ। ਨਾਨਕ ਦੇ ਰੰਗ ਨਿਆਰੇ, ਜਿਹਨਾਂ ਡੁੱਬਦੇ ਪੱਥਰ ਤਾਰੇ, ਜਾਤ ਪਾਤ ਦਾ ਖੰਡਨ ਕੀਤਾ, ਚੰਗਿਆਈ ਦਾ ਸੰਦੇਸ਼ ਆ ਦਿੱਤਾ, ਰੰਗ ਉਹਦੇ ਨੇ ਨਿਆਰੇ। ਨਾਨਕ ਦੇ ਰੰਗ ਨਿਆਰੇ, ਜਿਨ੍ਹਾਂ ਡੁੱਬਦੇ ਪੱਥਰ ਤਾਰੇ, ਬੋਲਣਾ ਸਤ ਕਰਤਾਰ, ਸੱਚੇ ਮਨ ਤੋਂ ਦੁੱਖ ਲਾਵਣਗੇ ਸਾਰੇ। ਨਾਨਕ ਦੇ ਰੰਗ ਨਿਆਰੇ, ਜਿਨ੍ਹਾਂ ਡੁੱਬਦੇ ਪੱਥਰ ਤਾਰੇ, ਨਾਨਕ ਨੀਵੇਂ ਚੱਲਣਾ, ਲਾਗੇ ਨਾ ਤਾਂ ਦੀਵਾ, ਇੱਕ ਤੂੰ ਹੀ ਸਹਾਰਾ ਮੇਰਾ ਸਤਿਗੁਰ, ਨਾਨਕ ਨਾਮ ਧਿਆ, ਤੇਰੇ ਬਾਝੋਂ ਨਾ ਲੱਭੇ ਮੈਨੂੰ ਹੋਰ ਕੋਈ ਰਾਹ ਆਵੇ। ਨਾਨਕ ਦੇ ਰੰਗ ਨਿਆਰੇ, ਜਿਨ੍ਹਾਂ ਡੁੱਬਦੇ ਪੱਥਰ ਤਾਰੇ, ਬਾਬਰ ਵਰਗਿਆਂ ਮਾਣ ਤੋੜਿਆ, ਚੱਕੀਆਂ ਸਭ ਚਲਾ ਕੇ, ਪੈ ਕੇ ਪੈਰੀ ਪੈ ਗਿਆ, ਮੂੰਹ ਬੋਲਿਆ ਨਾ ਕੁਝ ਜਾਵੇ। ਨਾਨਕ ਦੇ ਰੰਗ ਨਿਆਰੇ, ਜਿਨ੍ਹਾਂ ਡੁੱਬਦੇ ਪੱਥਰ ਤਾਰੇ, ਤੂੰ ਹੀ ਖੁਦਾ ਹੈ, ਤੂੰ ਹੀ ਰੱਬ ਹੈ, ਤੂੰ ਹੀ ਰਾਮ ਰਹੀਮ, ਤੇਰੇ ਬਾਝੋਂ ਕੌਣ ਹੈ ਮੇਰਾ, ਜੋ ਭਵ ਸਾਗਰ ਤੋਂ ਤਾਰੇ। ਨਾਨਕ ਦੇ ਰੰਗ ਨਿਆਰੇ, ਜਿਨ੍ਹਾਂ ਡੁੱਬਦੇ ਪੱਥਰ ਤਾਰੇ। ਅੱਛਾ ਦੋਸਤੋ, ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਅਗਰ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰੋ। ਧੰਨਵਾਦ।